ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਦੇ ਮਾਂ ਪਿਓ ਨੇ ਲਾਏ ਗੰਭੀਰ ਇਲਜ਼ਾਮ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੱਚੇ ਨਾਲ ਕੀਤਾ ਗਿਆ ਦੁਸ਼ਕਰਮ। ਰਿਪੋਰਟਰ ਜਤਿੰਦਰ ਸਿੰਘ ਅਤੇ ਕਮਲਜੀਤ ਦੀ ਵਿਸ਼ੇਸ਼ ਰਿਪੋਰਟ, ਮਸਕਾ ਚਸਕਾ ਟਾਈਮ, ਗੁਰਦਾਸਪੁਰ। ਬੱਸ ਵੀ ਜਾਂਦੀ ਹੈ ਬੱਚੀ ਅੱਗੇ। ਕੱਲ੍ਹ ਮੈਂ ਖੁਦ ਲੈਣ ਲਈ ਆਈ ਹਾਂ, ਆਪਣੇ ਚਾਚੇ ਸਹੁਰੇ ਨਾਲ ਲੈ ਕੇ ਮੈਂ ਖੁਦ ਆਈ ਹਾਂ ਇੱਥੇ। ਕੀ ਧਾਰੀਵਾਲ ਵੱਲੋਂ ਕਹਿੰਦੇ ਇੱਥੋਂ ਗੁਰਦਾਸਪੁਰੋਂ ਨਹੀਂ ਯੂਨੀਫਾਰਮ ਮਿਲਣੀ, ਧਾਰੀਵਾਲ ਵੱਲੋਂ NR ਵਾਲਿਆਂ ਕੋਲੋਂ ਜਾ ਕੇ ਲਓ। NR ਵਾਲਿਆਂ ਕੋਲੋਂ ਯੂਨੀਫਾਰਮ ਲੈ ਕੇ ਆਈ, 5 ਵਜੇ ਜਦੋਂ ਘਰ ਪੁੱਜੀ ਹਾਂ, ਬੱਚੇ ਨੂੰ ਵੀ ਥਕਾਵਣ ਨਾਲ ਮੈਂ ਵੀ ਥਕਾਵਣ ਨਾਲ, ਬੱਚਾ ਇੰਨਾ ਸਹਿਮਿਆ ਦਾ ਸੀ ਕਿ ਕੁਛ ਨਹੀਂ ਬੋਲ ਪਾਇਆ ਹੈਗਾ। ਨਾ ਮੈਨੂੰ ਕੁਛ ਦੱਸਿਆ ਉਹਨੇ ਕਿ ਮੇਰੇ ਨਾਲ ਮੰਮਾ ਐ ਹੋਇਆ। ਤਾਂ ਜਦੋਂ ਰਾਤ ਪਈ ਹੈ ਬੱਚਾ ਆ ਕੇ ਸੋ ਗਿਆ, ਨਾ ਰੋਟੀ ਖਾਧੀ ਨਾ ਕੁਛ। ਜਦੋਂ 10 ਵਜੇ ਮੈਂ ਬੱਚੇ ਨੂੰ ਉਠਾਇਆ ਕਿ ਉੱਠ ਪੁੱਤੂ, ਉੱਠ ਕੇ ਵਾਸ਼ਰੂਮ ਗਈ ਹੈ ਤਾਂ ਬਲੀਡਿੰਗ ਹੋਣ ਦੀ, ਤਾਂ ਮੈਨੂੰ ਕਹਿੰਦੀ ਮੰਮਾ ਮੰਮਾ ਮੇਰੇ ਦਰਦ ਹੋਣ ਦੀ ਹੈ। ਮੈਂ ਕਿਹਾ ਕਿਉਂ ਪੁੱਤ, ਕੀ ਹੋਇਆ, ਆ ਮੈਨੂੰ ਦਿਖਾ ਜਾਓ। ਮੈਂ ਦੇਖਿਆ ਤਾਂ ਬਲੀਡਿੰਗ ਹੋਣ ਦੀ। ਕਿੰਨੇ ਸਾਲ ਉਮਰ ਹੈ ਇਹਦੀ? 4 ਸਾਲ ਬੱਚੇ ਦੀ ਉਮਰ 'ਚ। ਅੱਛਾ, ਤਾਂ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ? ਕੋਈ ਪੁਲਿਸ ਨੂੰ ਜਦੋਂ ਰਾਤੀ ਹੈ ਅਸੀਂ ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਨੇ ਕਾਰਵਾਈ ਕਰਕੇ ਆਪਣੀ ਕੀਤੀ ਆ। ਤਾਂ ਹੁਣ ਕੋਈ ਪੁਲਿਸ ਨੇ ਕਾਰਵਾਈ ਕੀਤੀ? ਹੁਣ ਪੁਲਿਸ ਨੇ ਸਾਡੇ ਨਾਲ ਸਾਥ ਨਹੀਂ ਦਿੰਦੀ, ਸਕੂਲ ਵਾਲਿਆਂ ਦਾ ਸਾਥ ਦੇਣ ਦੀ। ਸ਼ਾਹੂਕਾਰਾਂ ਦੀ, ਸ਼ਾਹੂਕਾਰਾਂ ਦੀ ਪੁਲਿਸ ਹੈ, ਪੁਲਿਸ ਆ ਕੇ ਸ਼ਾਹੂਕਾਰਾਂ ਦੀ ਕੀ ਮੰਗ ਕਰ? ਸਾਨੂੰ ਮੈਡਮ ਵੀ ਉਹ ਚਾਹੀਦੀ ਹੈ, ਸਾਨੂੰ ਬੱਚਾ ਵੀ ਚਾਹੀਦਾ ਜਿਹਨੇ ਆ ਕਰਮ ਕੀਤਾ। ਅੱਜ ਸਾਡੇ ਬੱਚੇ ਨਾ ਹੋਏ, ਕੱਲ ਕੀ ਹੋਰ ਦੇ ਬੱਚੇ ਨਾ ਹੋਏ। ਸਾਨੂੰ ਵੀ ਪਰਚਾ ਕਰੋ, ਜੇ ਨਹੀਂ ਤੁਹਾਡੀ ਮੰਗ ਪੂਰੀ ਹੁੰਦੀ ਫਿਰ ਕੀ ਅਗਲਾ ਸਾਲ? ਇੱਥੇ ਹੀ ਮਰਾਂਗੇ, ਇੱਥੇ ਮਰਾਂਗੇ, ਆਪਾਂ ਮਰ ਜਾਂਗੇ ਅਸੀਂ ਇੱਥੇ। ਇੱਥੇ ਤਾਂ ਨਾ ਲੱਗੇਗਾ ਫਿਰ। ਚਲੋ।